ਲੋਕਾਂ ਕੋਟੀ ਸੇ ਖਾਂ ਸੜਕ ਉੱਤੇ ਹੋਏ ਹਾਦਸੇ ਦੇ ਵਿੱਚ ਜ਼ਖਮੀ ਹੋਏ ਮਰੀਜ਼ਾਂ ਦਾ ਹਾਲ ਚਾਲ ਪੁੱਛਣ ਦੇ ਲਈ ਸਾਬਕਾ ਮੰਤਰੀ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਨਵਜੋਤ ਸਿੰਘ ਸਿੱਧੂ ਵਿਸ਼ੇਸ਼ ਤੌਰ ਦੇ ਉੱਤੇ ਮੋਗਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ਤਿੰਨ ਕੈਬਨਿਟ ਮੰਤਰੀ ਅਤੇ ਸਾਰੇ ਵਿਧਾਇਕ ਸਨ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਸਰਕਾਰ ਇਸ ਦੁੱਖ ਦੀ ਘੜੀ ਦੇ ਵਿੱਚ ਪੀੜਤ ਪਰਿਵਾਰਾਂ ਦੇ ਨਾਲ ਖੜੀ ਹੈ। ਉਹਨਾਂ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ ਹੈ ਕਿ ਮ੍ਰਿਤਕਾਂ ਦੇ ਪਰਿਵਾਰਾਂ ਨੂੰ 5-5 ਲੱਖ, ਜ਼ਖਮੀਆਂ ਨੂੰ 50-50 ਹਜ਼ਾਰ ਅਤੇ ਮੁਫ਼ਤ ਇਲਾਜ ਕਰਵਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਇਹ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ, ਇਸ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਇਸ ਦੁੱਖ ਦੇ ਵਿੱਚ ਪਰਿਵਾਰਾਂ ਨੂੰ ਠਾਸ ਦੇਣ ਦੇ ਲਈ ਉਹ ਹਮੇਸ਼ਾ ਨਾਲ ਖੜੇ ਨੇ। ਜਿਹੜਾ ਨੁਕਸਾਨ ਅਸਹਿ ਅਕਹਿ ਇਰਰਿਪੇਰੇਬਲ ਲੌਸ ਜਿਹੜਾ ਹੋਇਆ ਲਾਈਫ ਦਾ, ਉਹਨਾਂ ਨਾਲ ਵੀ ਖੜੀ ਹੈ। ਇਹ ਘਾਟ ਤੇ ਅਸੀਂ ਪੂਰੀ ਕਰ ਨਹੀਂ ਸਕਦੇ ਕਿਉਂਕਿ ਜਾਨ ਦਾ ਤਾਂ ਕੋਈ ਮੁੱਲ ਨਹੀਂ, ਉਹ ਤੇ ਅਨਮੋਲ ਹੈ। ਲੇਕਿਨ ਜਿਹੜੇ 3 ਵਰਕਰਾਂ ਦੀ ਡੈਥ ਹੋਈ ਹੈ, 5-5 ਲੱਖ ਰੁਪਈਆ ਸਰਕਾਰ ਨੇ ਉਹਨਾਂ ਲਈ ਅਨਾਊਂਸ ਕੀਤਾ, ਅਤੇ ਜਿਹੜੇ ਇੰਜਰਡ ਨੇ ਭਾਵਾਂ ਅਨਾਊਂਸ ਜਿਹੜਾ ਹੈਗਾ ਉਹ 50,000 ਕੀਤਾ, ਪਰ ਭਾਵਾਂ 10 ਲੱਖ ਲੱਗੇ ਭਾਵਾਂ 15 ਲੱਖ ਲੱਗੇ, ਇਹ ਵਰਕਰ ਸਾਡੀ ਪੱਗ ਨੇ। ਕੋਈ ਵੀ ਹੁੰਦਾ ਅਸੀਂ ਉਹ ਇਲਾਜ ਪੂਰਾ ਕਰਾ ਕੇ। ਸਿੱਧੂ ਸਾਹਿਬ, ਸੁਬਾ ਸਰਕਾਰੀ ਹਸਪਤਾਲ 'ਚ ਡਾਕਟਰ ਹੈ ਨਹੀਂ ਸੀ, ਉਹ ਚੰਡੀਗੜ੍ਹ ਸਟ੍ਰਾਈਕ 'ਤੇ ਗਏ ਸੀ, ਪ੍ਰਾਈਵੇਟ ਡਾਕਟਰ ਹਾਇਰ ਕਰਨੇ ਪਏ ਸਰਕਾਰੀ ਹਸਪਤਾਲ, ਛੋਟੇ ਪੇਸ਼ੈਂਟ ਜ਼ਿਆਦਾ ਸੀ ਉਹਦੇ ਕਰਕੇ ਮੰਗਾਏ ਆ। ਇਸ ਵਕਤ ਦੇ ਉੱਤੇ ਆਪਾਂ ਲੋਕਾਂ 'ਚ ਜਾਣਾ ਕਰੀਏ, ਜੋ ਜ਼ਿੰਦਗੀ ਅਸੀਂ ਬਚਾ ਸਕਦੇ ਹਾਂ, ਜੋ ਘਾਟ ਪੂਰੀ ਕਰ ਸਕਦੇ ਹਾਂ, ਜੋ ਇਹਨਾਂ ਦਾ ਦੁੱਖ ਆਪਣੇ ਮੋਢਿਆਂ 'ਤੇ ਚੁੱਕ ਸਕਦੇ ਹਾਂ ਆਪਾਂ, ਉਹ ਗੱਲ ਅਤੇ ਮੈਂ ਦੁਆ ਕਰਦਾ ਕਿ ਛੇਤੀ ਤੋਂ ਛੇਤੀ ਠੀਕ ਹੋ ਜਾਣ, ਆਪਣੇ ਘਰ ਵਾਪਰਨ, ਔਰ ਜਿਹਨਾਂ ਦਾ ਦੁੱਖ ਐਸਾ ਹੈ ਕਿ ਘਾਟ ਪੂਰੀ ਨਹੀਂ ਹੋ ਸਕਦੀ, ਉਹ ਬੋਝ ਕੁਛ ਹੱਦ ਤੱਕ ਅਸੀਂ ਚੁੱਕੀ। ਧੰਨਵਾਦ। ਸਿੱਧੂ ਸਾਹਿਬ, ਨੌਕਰੀ ਕੋਈ ਦੇ ਰਹੇ ਹੋ? ਅਸੀਂ ਡਾਕਟਰ ਐਮ ਐਲ ਏ ਸਾਹਿਬ ਦਾ ਸੋਸ਼ਲ ਮੀਡੀਆ ਕਾਂਗਰਸ ਦੀ ਡੀਸੀ ਪਾਰਟੀ ਵੱਲੋਂ ਚਲਾ ਰਹੇ ਹਾਂ। ਉੱਪਰ ਤੋਂ ਮੀਡੀਆ ਨੂੰ ਨਹੀਂ ਜਾ ਸਕਿਆ ਗਿਆ? ਨਹੀਂ, ਇੱਥੋਂ ਤੁਹਾਡੀ ਅੰਦਰ ਤੱਕ, ਇੱਥੋਂ ਤੱਕ ਤਾਂ ਐਂਟਰੀ ਸੀਗੀ, ਉੱਥੋਂ ਤੱਕ ਤਾਂ ਅਸੀਂ ਵੀ ਜਾ ਸਕਦੇ ਹਾਂ ਜੇ ਅੱਗੇ ਨਹੀਂ ਜਾਣ ਦਿੱਤਾ। ਘਟਨਾ ਸਵੇਰ 7:30 ਹੋਈ ਸੀ, ਉਦੋਂ ਤੋਂ ਕਾਂਗਰਸ ਨਜ਼ਰ ਨਹੀਂ ਆ ਰਹੀ ਬਾਈ ਜੀ। ਸਵੇਰ ਦੇ ਅਸੀਂ ਉੱਥੇ ਹੀ ਆਏ ਹਾਂ, ਰੱਖੀ ਸੀ ਸਾਡੀ ਮੈਡਮ ਦੀ ਵਾਈਫ ਡਾਕਟਰ ਰਜਿੰਦਰ ਕੌਰ ਇੱਥੇ ਆ ਕੇ ਗਈ। ਬਾਕੀ ਕਾਂਗਰਸ ਹੁਣ ਕਿਉਂ ਆ ਗਿਆ ਬਾਈ ਜੀ? ਅਸੀਂ ਸਿੱਧੂ ਸਾਹਿਬ ਦੀ ਤਾਜਪੋਸ਼ੀ ਸੀਗੀ, ਅਸੀਂ ਉੱਥੇ ਗਏ ਸੀਗੇ। ਸਤਿ ਸ੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਯੂਟਿਊਬ ਤੇ।